ਨਾ ਕੋਈ ਬੇੜੀ ਹੁੰਦੀ ਤੇ ਮੇਰਾ ਪੁੱਤ ਬਚ ਜਾਂਦਾ। ਮੱਝ ਖੁੱਲੀ ਆ, ਮੱਝ ਫੜਨ ਗਿਆ, ਪੈਰ ਤਿਲਕ ਗਏ, ਮੱਝ ਵੀ ਰੁੜ ਗਈ, ਆਪ ਵੀ ਰੁੜ ਗਿਆ। ਮੇਰੇ ਪੋਤਰੇ ਨੇ ਛਾਲ ਮਾਰ ਕੇ ਆਪਣੇ ਪਿਓ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪੋਤਰਾ ਵੀ ਰੁੜ ਗਿਆ। ਨਹੀਂ, ਪੋਤਰਾ ਕਾਸ਼ਦੀਪ, ਇਹਨੂੰ ਜਾ ਕੇ 3 ਮੀਲਾਂ ਤੇ ਉਹ ਦਰਖਤ ਨਾਲ ਲੱਗ ਗਿਆ, ਉਹਨੇ ਦਰਖਤ ਨੂੰ ਜੱਫੀ ਪਾ ਲਈ ਆ ਤੇ 3 ਘੰਟਿਆਂ ਬਾਅਦ ਉਹਨੂੰ ਬੇੜੀ ਤੇ ਕੱਢਿਆ ਗਿਆ। ਪੋਤਰਾ ਮੇਰਾ ਬਚ ਗਿਆ ਤੇ ਮੇਰਾ ਪੁੱਤ ਨਹੀਂ ਲੱਭਾ, ਬੇਟੇ ਦਾ ਨਹੀਂ ਕੋਈ ਪਤਾ ਲੱਗਾ।